क्योंकि जेडे क्वेश्चन तुहानू हुण रह गए जेडे बिल्कुल भी नहीं आउंदे तां तुसीं उत्थे कोई तां ऑप्शन टिक करके आओगे क्योंकि इहदे विच नैगेटिव मार्किंग नहीं आ। फिर इस करके तुसीं जेड़ा भी ऑप्शन टिक करोगे तां उसनू एक लॉजिक नाल ट्रिक करके आउणा। जिन्हां ने एग्जाम की तैयारी बिल्कुल नहीं की या घट की है या फिर जिन्हां की तैयारी बहुत ज़्यादा है ये वीडियो सारिया के लिए है, चाहे वह 9th क्लास है चाहे वह 11th क्लास के लिए एडमिशन लिए पेपर दे रहे हैं। इस वीडियो में दसे रूल सारे लिए फॉलो होंगे ने क्योंकि मेन प्रॉब्लम जी स्टूडेंट की एग्जाम अटैम्प्ट करन दी आउंदी है हमेशा कि एग्जाम असीं अटैम्प्ट किवें करना है, किहड़ा सीकुएंस फॉलो करना है, टाइम मैनेजमेंट किवें करनी है, टाइम नूं डिवाइड किवें करना है, हर एक वो छोटा स्टैप जो एग्जाम नूं क्वालीफाई करन दे लई जरूरी हुंदा है वो असीं इहदे विच डिस्कस करन दी कोशिश कीती है। इस वीडियो नूं फॉलो करन तों बाद मेरी फुल गारंटी है कि हर एक स्टूडेंट दे मार्क्स जिहड़े ने इनक्रीज जरूर होणगे। क्या बात है सर, क्या बात है सर, क्या बात, ये बात है। जिहड़ा स्टूडेंट 50 मार्क्स दे पेपर कर सकदा सी वो डेफिनेटली हुण 65 एंड 60 नंबर जिहड़े ने जरूर रहके जाऊगा। वो जिहड़ा स्टूडेंट जिहड़ा हैगा 80 नंबर लै सकदा सी वो डेफिनेटली जिहड़ा हैगा उहदे 10 नंबर जिहड़े इनक्रीज जरूर होणगे। एग्जाम दे विच एक एक नंबर की बहुत वैल्यू हुंदी आ, पर ये वीडियो जिहड़ी तुहानू है वो तुहाडे एग्जाम दे विच 10 मार्क्स मिनीमम एक्सट्रा जरूर दे के जाऊगी। सो इन्हां स्टैप नूं चंगी तरह सुन के ध्यान नाल इस नूं फॉलो करो। सो जिन्हां स्टूडेंट ने भी मेरा चैनल अजे तक सबसक्राइब नहीं किया जल्दी सबसक्राइब कर लो तां जो आने वाली वीडियो उन्हां तक जल्दी पहुंच जाए। सो ज्यादा टाइम ना वेस्ट करते हुए फिर आप स्टार्ट करते हैं वीडियो तुक्का किवें लगाइए। फर्स्ट नंबर के पॉइंट अपने को नैवर फॉलो सीक्वेंस, तुसीं उत्थे कोई भी जिहड़ा सीक्वेंस है फॉलो नहीं करना। कई स्टूडेंट की करते हैं पहला उत्थे क्वेश्चन नंबर 1 फिर 2 फिर 3 फिर 4 इस तरह जिहड़े ने उह स्टार्ट कर देंदे ने, पर इस एग्जाम दे विच तुसीं कोई भी जिहड़ा सीक्वेंस है फॉलो नहीं करना। तुसीं उही क्वेश्चन इहदे विच टिक करने आ जिहड़े तुहानूं बिल्कुल एक्यूरेट आउंदे आ, क्योंकि इस एग्जाम दे विच तुसीं सिर्फ OMR शीट दे उपर ब्लैक या ब्लू पेन दे नाल उहनूं डार्क सर्कल ही करना है। सो इस करके तुसी क्वेश्चन कोई भी स्टार्ट कर सकते हो, चाहे तुसी लास्ट दे विचों 99 क्वेश्चन फर्स्ट कर दो, चाहे तुसी 15 क्वेश्चन नूं टिक कर दो, जिहड़ा भी क्वेश्चन तुहानूं आंदा तुसी सब तो पहला ओही टिक करना। नैक्सट जिहड़ा मेन पॉइंट अपने कोल डिवाइड टाइम, टाइम नूं डिवाइड किवें करना। तुसी एग्जाम जिहड़ा तुहाडा उह 2 घंटिआं दा है 2 आवर्स, OMR शीट भरन दे लई तुहाडे कोल टाइम जिहड़ा हैगा उह हमेशा एक्सट्रा टाइम दित्ता जांदा तुहानूं। फर्स्ट जिहड़े ने 10 मिनट जिहड़े ने उह इस दे विच इनक्लूड नहीं हुंदे, इस गल दा ध्यान रखना। सो इह जिहड़े 10 मिनट दे विच तुसी OMR शीट नूं अपना जिहड़ा फिल करना जिहदे वी तुहाडा रोल नंबर हो गया, ਤੁਹਾਡਾ ਨੇਮ ਹੋ ਗਿਆ ਐਂਡ ਬਾਕੀ ਜਿਹੜੇ ਵੀ ਕਾਲਮ ਹੋਣਗੇ ਤੁਸੀਂ ਉਹਦੇ ਵਿੱਚ ਜਿਹੜੇ ਉਹ ਫਿਲ ਕਰਨੇ ਨੇ। ਜੇ ਅਸੀਂ 2 hour ਦੀ ਗੱਲ ਕਰਦੇ ਹਾਂ ਤਾਂ 2 hour ਦੇ ਵੀ ਸਾਡੇ ਕੋਲ ਕਿੰਨੇ ਮਿੰਟ ਹੁੰਦੇ ਨੇ, 120 minutes। ਇਹਨਾਂ 120 minutes ਨੂੰ ਕੈਲਕੂਲੇਟ ਕਰਨ ਲਈ ਤੁਸੀਂ ਕੀ ਕਰਨਾ ਹੈ, ਦੇਖਣ ਦੇ ਲਈ ਸਿੰਪਲ ਹੈਂਡ ਵਾਚ ਤੁਸੀਂ ਜ਼ਰੂਰ ਨਾਲ ਲੈ ਕੇ ਜਾਣੀ ਆਪਣੇ, ਔਰ ਕੋਸ਼ਿਸ਼ ਕਰਨੀ ਹੈ ਕਿ ਤੁਹਾਡੀ ਜਿਹੜੀ ਹੈਂਡ ਵਾਚ ਹੈ ਉਹ ਨੰਬਰਸ ਵਾਲੀ ਹੋਵੇ ਜਿਸ 'ਤੇ ਜਿਹੜੀ ਘੜੀ ਦੇ ਉੱਪਰ ਨੰਬਰ ਦਿਖਦੇ ਹੋਣ। ਜੇ ਕਿਸੇ ਐਗਜ਼ਾਮ ਸੈਂਟਰ ਦੇ ਵਿੱਚ ਤੁਹਾਡੇ ਕੋਲ ਹੈਂਡ ਵਾਚ ਜਿਹੜੀ ਹੈ ਉਹ ਨਿਗਲੈਕਟ ਕਰ ਦਿੱਤੀ ਜਾਂਦੀ ਹੈ, ਤੁਹਾਨੂੰ ਐਂਟਰ ਨਹੀਂ ਕਰਨ ਦਿੱਤਾ ਜਾਂਦਾ ਇਸਦੇ ਨਾਲ, ਤਾਂ ਤੁਸੀਂ ਆਪਣੇ ਬਾਹਰ ਪੇਰੈਂਟਸ ਨੂੰ ਫੜਾ ਸਕਦੇ ਹੋ, ਪਰ ਤੁਸੀਂ ਆਪਣੇ ਵੱਲੋਂ ਇੱਕ ਵਾਰੀ ਜ਼ਰੂਰ ਜਿਹੜਾ ਇਸ ਨੂੰ ਨਾਲ ਲੈ ਕੇ ਜਾਣਾ। ਹੁਣ ਗੱਲ ਕਰਦੇ ਹਾਂ ਤੁਹਾਡੇ ਟਾਈਮ ਦੀ, ਤੁਹਾਡੇ ਕੋਲ ਐਗਜ਼ਾਮ ਦੇ ਵਿੱਚ ਐਗਜ਼ਾਮ ਨੂੰ ਸੋਲਵ ਕਰਨ ਲਈ ਤੁਹਾਨੂੰ ਮਿਲਿਆ 2 hour ਯਾਨੀ 2 ਘੰਟੇ, ਜਿਸਦੇ ਵਿੱਚ ਹੁੰਦੇ ਨੇ ਤੁਹਾਡੇ ਕੋਲ 120 minutes। ਇਹਨਾਂ 120 minutes ਦੇ ਵਿੱਚ ਤੁਸੀਂ 10 minutes ਜਿਹੜੇ ਨੇ ਫਸਟਲੀ 10 minutes ਤੁਸੀਂ ਇਸ ਗੱਲ ਦੇ ਦੇਣੇ ਨੇ ਕਿ ਤੁਹਾਨੂੰ ਕਿਹੜੇ ਕੁਐਸਚਨ ਆਉਂਦੇ ਆ, ਜਸਟ ਤੁਸੀਂ ਉਹਨਾਂ ਕੁਐਸਚਨ ਨੂੰ ਹੀ ਟਿਕ ਕਰਨਾ, ਜਾਂ ਤੁਸੀਂ ਰਫ ਜਿਹੜੀ ਸ਼ੀਟ ਕੋਈ ਮਿਲੀ ਹੋਊਗੀ ਤੁਸੀਂ ਉਹਦੇ ਉੱਪਰ ਤੁਸੀਂ ਕਾਊਂਟਿੰਗ ਲਿਖ ਲੈਣੀ ਹੈ ਕਿ ਫਸਟ ਆਉਂਦਾ ਮੈਨੂੰ 15 ਆਉਂਦਾ, ਇਹਦਾ ਆਨਸਰ ਬੀ ਆਪਸ਼ਨ ਹੈ, ਇਹਦਾ ਆਨਸਰ ਸੀ ਆਪਸ਼ਨ ਹੈ, 18 ਦਾ ਡੀ ਆਪਸ਼ਨ ਹੈ। ਇਸ ਤਰੀਕੇ ਨਾਲ ਤੁਸੀਂ ਉੱਥੇ ਫਟਾਫਟ ਜਿਹੜੇ ਆਪਣੇ ਜਿਹੜੇ ਬਿਲਕੁਲ ਡੈਫੀਨੇਟਲੀ ਜਿਹੜੇ ਤੁਹਾਨੂੰ ਆਉਂਦੇ ਨੇ, ਚਾਹੇ ਉਹ 10 ਕੁਐਸਚਨ ਹੋਣ, ਚਾਹੇ ਉਹ 5 ਕੁਐਸਚਨ ਹੋਣ, ਜਾਂ ਫਿਰ 40 ਕੁਐਸਚਨ ਹੋਣ, ਇਹਨਾਂ ਸਾਰਿਆਂ ਦਾ ਤੁਸੀਂ ਕੀ ਕਰਨਾ, ਇਹਦੇ ਆਨਸਰ ਜਿਹੜੇ ਆਪਣੇ ਕੋਲ ਨੋਟ ਕਰ ਲੈਣੇ ਆ। OMR ਸ਼ੀਟ ਬਿਲਕੁਲ ਨਹੀਂ ਫਿਲ ਕਰਨੀ, ਸਿਰਫ ਨੋਟ ਕਰਨੇ ਆ ਸਟਾਰਟਿੰਗ ਦੇ ਵਿੱਚ। ਕਈ ਸਟੂਡੈਂਟ ਕੀ ਕਰਦੇ ਆ, ਜਿਹੜੇ ਪਹਿਲੇ ਕੁਐਸਚਨ ਆਉਂਦੇ ਆ ਫਟਾਫਟ ਉਸ ਨੂੰ ਫਿਲ ਕਰਨ ਲੱਗ ਜਾਂਦੇ ਆ, ਇਹ ਗਲਤੀ ਨਹੀਂ ਕਰਨੀ। ਕਈ ਸਟੂਡੈਂਟ ਜਿਹੜੇ ਆ ਉੱਥੇ ਕੁਐਸਚਨ ਪੇਪਰ ਤੇ ਵੀ ਲਿਖਣ ਲੱਗ ਜਾਂਦੇ ਆ, ਪਰ ਕੁਐਸਚਨ ਪੇਪਰ ਤੇ ਤੁਸੀਂ ਐਕਸਟਰਾ ਕੁਝ ਵੀ ਨਹੀਂ ਲਿਖਣਾ, ਸਿਰਫ ਜੇ ਤੁਸੀਂ ਟਿਕ ਕਰਨਾ ਤਾਂ ਬਿਲਕੁਲ ਹਲਕਾ ਜਿਹਾ ਤੁਸੀਂ ਪੈਨਸਲ ਦੇ ਨਾਲ ਹਲਕਾ ਜਿਹਾ ਟਿਕ ਕਰ ਸਕਦੇ ਹੋ, ਜਿਹੜਾ ਤੁਹਾਨੂੰ ਪਤਾ ਲੱਗ ਜਾਵੇ ਵੀ ਹਾਂ ਇਹਦਾ ਇਹੀ ਆਨਸਰ ਜਿਹੜਾ ਮੈਂ ਟਿਕ ਕੀਤਾ ਸੀ। ਸੋ ਇਸ ਕੰਮ ਦੇ ਲਈ ਤੁਸੀਂ ਪੈਨਸਲ ਜਿਹੜੀ ਆ ਜ਼ਰੂਰ ਨਾਲ ਲੈ ਕੇ ਜਾਣੀ ਹੈ, ਪੈਨਸਲ, ਇਰੇਜ਼ਰ, ਆਪਣਾ ਸ਼ਾਰਪਨਰ, ਇਹ ਤੁਸੀਂ ਜ਼ਰੂਰ ਨਾਲ ਲੈ ਕੇ ਜਾਣਾ। ਪੈਨ ਤਾਂ ਤੁਸੀਂ ਲੈ ਕੇ ਜਾਣਾ ਹੀ ਜਾਣਾ ਫਸਟ ਨੰਬਰ 'ਤੇ ਆ, ਇਹਦੇ ਨਾਲ ਤੁਸੀਂ ਪੈਨਸਿਲ, ਰੇਜ਼ਰ ਐਂਡ ਸ਼ਾਰਪਨਰ ਇਹ ਜ਼ਰੂਰ ਨਾਲ ਲੈ ਕੇ ਜਾਣਾ। 120 ਦੇ ਵਿੱਚੋਂ ਜਦ ਤੁਸੀਂ 10 ਮਿੰਟ ਲੈਫਟ ਕਰਦੇ ਤੁਹਾਡੇ ਕੋਲ ਬਚ ਗਏ,
110 मिनट 110 मिनट्स ਇੱਥੇ ਜਿਹੜੀ ਤੁਹਾਡੀ ਅਸਲੀ ਗੇਮ ਆ ਜਿਹੜੀ ਤੁਹਾਡੀ ਹੁਣ ਸਟਾਰਟ ਹੁੰਦੀ ਆ ਇਸ ਨੂੰ ਤੁਸੀਂ ਡਿਵਾਈਡ ਕਰਨਾ ਹੈ ਫਸਟ 30 ਮਿੰਟ ਨੈਕਸਟ 30 ਮਿੰਟ ਐਂਡ ਲਾਸਟ 50 ਮਿੰਟ ਇਸ 30 ਮਿੰਟ ਦੇ ਵਿੱਚ ਤੁਸੀਂ ਕੀ ਕਰਨਾ ਹੈ ਜਿਹੜੇ ਤੁਹਾਡੇ ਕੋਲ ਮੈਥ ਦੇ ਜਿਹੜੇ ਕੁਐਸਚਨ ਸੀਗੇ ਜਿਹੜੇ ਤੁਸੀਂ ਇਹਨਾਂ 10 ਮਿੰਟ ਦੇ ਵਿੱਚ ਟਿਕ ਕੀਤੇ ਸਪੋਜ਼ ਹੈ ਤੁਸੀਂ ਇਹਦੇ ਵਿੱਚੋਂ 15 ਕੁਐਸਚਨ ਨੇ ਜਿਹੜੇ ਤੁਸੀਂ ਇਹਦੇ ਵਿੱਚ ਟਿਕ ਕੀਤੇ ਹੋਏ ਨੇ ਜਿਹੜੇ ਬਿਲਕੁਲ ਸਹੀ ਔਰ ਐਕੂਰੇਟ ਤੁਹਾਨੂੰ ਆਉਂਦੇ ਨੇ ਕਿਉਂਕਿ 35 ਕੁਐਸਚਨ ਜਿਹੜੇ ਨੇ ਉਹ ਟੋਟਲ ਨੇ ਤੁਹਾਡੇ ਕੋਲ ਔਰ ਤੁਹਾਡੇ ਕੋਲ ਸਿਰਫ 15 ਕੁਐਸਚਨ ਤੁਹਾਨੂੰ ਆਉਂਦੇ ਆ ਤੇ 20 ਜਿਹੜੇ ਹਜੇ ਨਹੀਂ ਆਉਂਦੇ ਸੋ ਇਹ 50 ਕੁਐਸਚਨ ਨੂੰ ਤੁਸੀਂ ਇੱਥੇ ਕੰਪਲੀਟ ਕਰਨਾ ਹੈ ਤੁਸੀਂ ਇਸ ਅੱਧੇ ਘੰਟੇ ਦੇ ਵਿੱਚ ਇਹ 50 ਕੁਐਸਚਨ ਜਿਹੜੇ ਤੁਹਾਨੂੰ ਆਉਂਦੇ ਆ ਤੁਸੀਂ ਉਹਨਾਂ ਨੂੰ ਸੋਲਵ ਕਰਕੇ ਉਹਨਾਂ ਦੇ ਆਨਸਰ ਜਿਹੜੇ ਆਪਣੇ ਕੋਲ ਨੋਟ ਕਰ ਲੈਣੇ ਐਂਡ ਨੈਕਸਟ 30 ਮਿੰਟ ਦੇ ਵਿੱਚ ਤੁਸੀਂ ਇੱਥੇ ਆਪਣੇ ਕੋਲ ਇੰਗਲਿਸ਼ ਪਲੱਸ ਸਾਇੰਸ ਦੇ ਜਿਹੜੇ ਤੁਹਾਨੂੰ ਕੁਐਸਚਨ ਤੁਸੀਂ ਟਿਕ ਕੀਤੇ ਸੀਗੇ ਇਹਨਾਂ 10 ਮਿੰਟ ਦੇ ਵਿੱਚ ਸਪੋਜ਼ ਦੈਟ ਇਹਦੇ ਵਿੱਚੋਂ ਵੀ ਤੁਹਾਨੂੰ 30 ਕੁਐਸਚਨ ਜਿਹੜੇ ਆ ਤੁਸੀਂ ਟਿਕ ਕਰਤੇ 15 ਇੰਗਲਿਸ਼ ਦੇ ਐਂਡ 15 ਜਿਹੜੇ ਉਹ ਸਾਇੰਸ ਦੇ ਕਿਸੇ ਦੇ ਘੱਟ ਵੀ ਹੋ ਸਕਦੇ ਇੰਗਲਿਸ਼ ਦੇ ਵਿੱਚ ਕਿਸੇ ਦੇ 11 ਵੀ ਹੋ ਸਕਦੇ ਕਿਸੇ ਦੇ ਸਾਇੰਸ ਦੇ ਵਿੱਚ ਵੱਧ ਸਕਦੇ ਆ ਇੱਥੇ ਜਿਹੜੀ ਗਿਣਤੀ ਹੈ ਕਿਸੇ ਕੋਲ ਘੱਟ ਵੱਧ ਵੀ ਹੋ ਸਕਦੀ ਆ ਜਿਵੇਂ ਸਾਇੰਸ ਦੇ ਵਿੱਚ 10 ਵੀ ਹੋ ਸਕਦੇ ਆ ਇੰਗਲਿਸ਼ ਵਿੱਚ 20 ਵੀ ਹੋ ਸਕਦੇ ਆ ਇਹ ਆਪਣੇ ਆਪਣੇ ਸਟੂਡੈਂਟ ਤੇ ਜਿਹੜਾ ਡਿਪੈਂਡ ਕਰਦਾ ਕਿ ਉਹਨੂੰ ਕਿੰਨੇ ਕੁਐਸਚਨ ਜਿਹੜੇ ਆ ਆਉਂਦੇ ਆ ਪਰ ਅਸੀਂ ਇੱਕ ਕੋਮਨ ਗੱਲ ਜਿਹੜੀ ਨਾਲ ਲੈ ਕੇ ਚੱਲਦੇ ਆ ਕਿ ਜੇ ਇਸ ਤਰ੍ਹਾਂ ਤੁਸੀਂ ਇਸ ਨੂੰ ਫੋਲੋ ਕਰਨਾ ਹੁੰਦਾ ਹੁਣ ਇਸ ਟੋਟਲ ਜਿਹੜਾ ਹੈਗਾ ਇੱਥੇ ਤੁਹਾਡਾ 1 hour ਜਿਹੜਾ ਕੰਪਲੀਟ ਹੋ ਚੁੱਕਿਆ 1 ਘੰਟੇ ਦੇ ਵਿੱਚ ਤੁਸੀਂ 30 ਕੁਐਸਚਨ ਐਂਡ 50 ਕੁਐਸਚਨ 45 ਟੋਟਲ ਕੁਐਸਚਨ ਜਿਹੜੇ ਤੁਸੀਂ ਉਹ ਕੰਪਲੀਟ ਕਰ ਚੁੱਕੇ ਹੋ ਹੁਣ ਤੁਹਾਡੇ ਕੋਲ ਬਚਦੇ ਆ 50 ਮਿੰਟ ਐਂਡ ਟੋਟਲ ਜਿਹੜੇ ਨੇ 55 ਕੁਐਸਚਨ ਹੁਣ ਇਸ 50 ਮਿੰਟ ਦੇ ਵਿੱਚ ਤੁਸੀਂ ਕੋਈ ਵੀ ਜਿਹੜੇ ਕੁਐਸਚਨ ਜਿਹੜੇ ਮੈਥ ਦੇ ਨੇ ਸਾਇੰਸ ਦੇ ਨੇ ਇੰਗਲਿਸ਼ ਦੇ ਨੇ ਮੈਥ ਦੇ ਤੁਸੀਂ ਇੱਥੇ ਉਹ ਕੁਐਸਚਨ ਟਰਾਈ ਕਰਨੇ ਆ ਜਿਹੜੇ ਤੁਹਾਡੇ ਕੋਲ ਬਚ ਗਿਆ ਜਿਹਨਾਂ ਤੁਹਾਨੂੰ ਟਾਈਮ ਲੱਗਦਾ ਤੁਸੀਂ ਉਹ ਕੁਐਸਚਨ ਇੱਥੇ ਹੁਣ ਸਟਾਰਟ ਕਰਨੇ ਆ ਐਂਡ ਸਾਇੰਸ ਦੇ ਐਂਡ ਇੰਗਲਿਸ਼ ਦੇ ਕੁਐਸਚਨ ਜਿਹੜੇ ਤੁਸੀਂ ਇੱਥੇ ਸਟਾਰਟ ਕਰਨੇ ਆ ਇਹਨਾਂ 55 ਕੁਐਸਚਨ ਨੂੰ ਜਦ ਤੁਸੀਂ ਫੋਕਸ ਨਾਲ ਤੁਸੀਂ ਆਪਣੇ ਧਿਆਨ ਦੇ ਨਾਲ ਇਸ ਨੂੰ ਸੋਲਵ ਕਰ ਦੋਗੇ ਤਾਂ ਮੋਸਟਲੀ ਜਿਹੜੇ ਸਟੂਡੈਂਟ ਦੇ 20 ਜਾਂ 25 ਕੁਐਸਚਨ ਜਿਹੜੇ ਆ ਉਹ ਹੋਰ ਜਿਹੜੇ ਨੇ ਠੀਕ ਹੋ ਜਾਣਗੇ ਐਂਡ ਲਾਸਟ ਵਿੱਚ ਬਚਣਗੇ ਤੁਹਾਡੇ ਕੋਲ 30 ਕੁਐਸਚਨ ਹੁਣ ਇਹਨਾਂ 30 ਕੁਐਸਚਨ ਨੂੰ ਆਪਾਂ ਸੋਲਵ ਕਰਨ ਦੀ ਲਵਾਉਣਾ ਸੀ ਤੁੱਕਾ ਇਹ ਤੁੱਕਾ ਜਿਹੜਾ ਹੈਗਾ ਹੁਣ ਇੱਥੇ ਇਹਨਾਂ ਕੁਐਸਚਨ ਤੇ ਅਪਲਾਈ ਕਰਨਾ ਜਿਹੜੇ ਲਾਸਟ ਵਿੱਚ ਤੁਹਾਨੂੰ ਬਿਲਕੁਲ ਵੀ ਨਹੀਂ ਆਉਂਦੇ ਡੈਡ ਸ਼ੋਰ ਆ ਵੀ ਇਹ ਮੈਨੂੰ ਕੁਐਸਚਨ ਹੁਣ ਬਿਲਕੁਲ ਨਹੀਂ ਆਉਂਦੇ ਹੁਣ ਇਹਨਾਂ 30 ਕੁਐਸਚਨ ਦੇ ਵਿੱਚ ਇਸ ਤੁੱਕੇ ਦੇ ਨਾਲ ਅਸੀਂ ਸੋਲਵ ਕਰਾਂਗੇ ਮੋਸਟਲੀ ਜਿਹੜੇ ਸਟੂਡੈਂਟ ਆ ਉਹ 10 to 15 ਕੁਐਸਚਨ ਜਿਹੜੇ ਐਕੂਰੇਟ ਠੀਕ ਕਰਕੇ ਆਉਣਗੇ ਤੁੱਕਾ ਲਾਉਣ ਲਈ ਸਾਡੇ ਕੋਲ ਸਭ ਤੋਂ ਪਹਿਲਾ ਮੈਥਡ ਹੈ ਐਲੀਮੀਨੇਸ਼ਨ ਮੈਥਡ ਐਲੀਮੀਨੇਸ਼ਨ ਦਾ ਮਤਲਬ ਕੀ ਹੁੰਦਾ ਕਿ ਕਿਸੇ ਇੱਕ ਚੀਜ਼ ਨੂੰ ਬਾਹਰ ਕੱਢ ਦੇਣਾ ਮੈਥ ਦੀ 3.4 ਦੇ ਵਿੱਚ ਅਸੀਂ ਐਲੀਮੀਨੇਸ਼ਨ ਮੈਥਡ ਦੇ ਨਾਲ ਜਿਹੜਾ ਕੁਐਸਚਨ ਆ ਸੋਲਵ ਕਰਦੇ ਹਾਂ ਜਿਹਦੇ ਵਿੱਚ ਕੀ ਕਰਦੇ ਹਾਂ ਐਕਸ ਔਰ ਵਾਈ ਨੂੰ ਅਸੀਂ ਐਲੀਮੀਨੇਟ ਕਰ ਦਿੰਦੇ ਹਾਂ ਕਿਸੇ ਇੱਕ ਚੀਜ਼ ਨੂੰ ਸੋ ਇਹਦੇ ਵਿੱਚ ਵੀ ਅਸੀਂ ਕੀ ਕਰਨਾ ਐਲੀਮੀਨੇਟ ਕਰਨਾ ਉਹ ਆਪਸ਼ਨ ਜਿਹੜੇ ਲੌਜਿਕ ਦੇ ਨਾਲ ਬਾਹਰ ਕੱਢੇ ਜਾ ਸਕਦੇ ਨੇ ਸਾਡੇ ਕੋਲ ਕੁਐਸਚਨ ਦੇਖੋ ਕੀ ਆ ਹਾਊ ਮੈਨੀ 2-digit ਨੰਬਰ ਆਰ ਡਿਵੀਜ਼ਿਬਲ ਬਾਈ 3 ਕਿੰਨੇ ਨੰਬਰ ਨੇ ਕਹਿੰਦਾ ਜਿਹੜੇ 2-digit ਵਾਲੇ ਉਹ 3 ਤੇ ਡਿਵਾਈਡ ਹੋ ਜਾਣਗੇ ਹੁਣ ਇਹਦੇ ਵਿੱਚ ਤੁਸੀਂ ਆਪਸ਼ਨ ਦੇਖੋ ਧਿਆਨ ਨਾਲ ਇੱਕ ਡੀ ਨੰਬਰ ਤੇ ਜਿਹੜਾ ਆਪਸ਼ਨ ਪਿਆ ਨਨ ਆਫ ਦੀਸ ਇਹ ਕਦੇ ਵੀ ਨਹੀਂ ਹੋ ਸਕਦਾ ਵੀ ਮਤਲਬ ਕਿ ਕੋਈ ਐਸਾ ਡਿਜਿਟ ਜਿਹੜਾ 3 ਦੇ ਡਿਵਾਈਡ ਹੀ ਨਾ ਹੋ ਸਕੇ ਸੋ ਨਨ ਆਫ ਦੀਸ ਤਾਂ ਕਦੇ ਹੋ ਹੀ ਨਹੀਂ ਸਕਦਾ ਤਾਂ ਦੇਖੋ ਐਲੀਮੀਨੇਟ ਅਸੀਂ ਕਰਤਾ ਇੱਕ ਪਹਿਲਾ ਆਪਸ਼ਨ ਜਿਹੜਾ ਸੀ ਐਲੀਮੀਨੇਟ ਕਰਤਾ ਸੈਕਿੰਡ ਆਪਸ਼ਨ ਨੂੰ ਜੇ ਆਪਾਂ ਧਿਆਨ ਨਾਲ ਦੇਖਦੇ ਹਾਂ ਆਪਸ਼ਨ ਨੰਬਰ ਸੀ ਇੱਥੇ ਕੀ ਲਿਖਿਆ 99 ਸੋ ਇਹ ਵੀ ਆਪਸ਼ਨ ਕਦੇ ਨਹੀਂ ਹੋ ਸਕਦਾ ਕਿਉਂਕਿ ਜਿਹੜੇ 2-digit ਨੰਬਰ ਆ ਤੁਹਾਨੂੰ ਪਤਾ ਹੀ ਆ ਕਿ ਉਹ ਸਟਾਰਟ ਜਿਹੜੇ 10 ਤੋਂ ਹੁੰਦੇ ਆ ਤੇ 99 ਤੇ ਜਾ ਕੇ ਖਤਮ ਹੋ ਜਾਂਦੇ ਆ ਸੋ ਇਸ ਕਰਕੇ ਇਹ ਆਪਸ਼ਨ ਕਦੇ ਨਹੀਂ ਹੋ ਸਕਦਾ ਸੋ ਆਪਣੇ ਕੋਲ ਕੀ ਬਚਦਾ ਇੱਕ 30 ਐਂਡ 29 ਹੁਣ ਤੁਹਾਡੀ ਹਾਫ ਕਨਫਿਊਜ਼ਨ ਜਿਹੜੀ ਹੈ ਇੱਥੇ ਦੂਰ ਹੋ ਗਈ 29 ਨੂੰ ਅਸੀਂ ਇਸ ਕਰਕੇ ਛੱਡਾਂਗੇ ਕਿਉਂਕਿ ਤੁਸੀਂ ਯਾਦ ਰੱਖਣਾ ਜਿਹੜੇ ਡਿਵੀਜ਼ੀਬਲ ਬਾਰੇ ਇਸ ਤਰੀਕੇ ਦੇ ਕੁਐਸਚਨ ਹੁੰਦੇ ਨੇ ਇਹਨਾਂ ਦਾ ਜਿਹੜਾ ਆਨਸਰ ਹੁੰਦਾ ਹੈ ਜ਼ਿਆਦਾਤਰ 99% ਜਿਹੜਾ ਆਨਸਰ ਹੋਊਗਾ ਇਹਨਾਂ ਦਾ ਪੋਜ਼ਿਟਿਵ ਦੇ ਵਿੱਚ ਆਊਗਾ ਸੋ ਇਸ ਕਰਕੇ ਅਸੀਂ ਆਨਸਰ ਟਿਕ ਕਰਾਂਗੇ ਇੱਥੇ ਆਪਸ਼ਨ ਨੰਬਰ ਏ 30 ਨੈਕਸਟ ਐਗਜ਼ਾਮਪਲ ਲੈਂਦੇ ਹਾਂ ਅਸੀਂ ਵਿਚ ਆਫ ਦਾ ਫੋਲੋਇੰਗ ਕਾਂਟ ਬੀ ਪ੍ਰੋਬੈਬਿਲਟੀ ਆਫ ਐਨ ਈਵੈਂਟ ਕਿਹੜਾ ਐਸਾ ਆਪਸ਼ਨ ਹੈ ਜਿਹੜੀ ਪ੍ਰੋਬੈਬਿਲਟੀ ਜਿਹੜੀ ਕਿਸੇ ਈਵੈਂਟ ਦੀ ਨਹੀਂ ਹੋ ਸਕਦੀ ਸੰਭਾਵਨਾ ਨਹੀਂ ਹੋ ਸਕਦੀ ਸੋ ਅਸੀਂ ਪਹਿਲਾਂ ਯੂਜ਼ ਕਰਾਂਗੇ ਐਲੀਮੀਨੇਸ਼ਨ ਮੈਥਡ ਦੈਟ ਇਜ਼ ਅ ਪਰਸੈਂਟ ਪਰਸੈਂਟ ਵਾਲਾ ਕਦੇ ਵੀ ਜਿਹੜਾ ਪ੍ਰੋਬੈਬਿਲਟੀ ਦੇ ਈਵੈਂਟ 'ਚ ਨਹੀਂ ਹੁੰਦਾ ਸੋ ਇਹ ਆਪਸ਼ਨ ਬਾਹਰ ਚਲੇ ਜਾਊਗਾ ਆਪਸ਼ਨ ਨੰਬਰ ਬੀ 'ਚ ਹੈਗਾ 2.3 ਇਹ ਵੀ ਕਦੇ ਆਪਸ਼ਨ ਦੇ ਵਿੱਚ ਕਦੇ ਨਹੀਂ ਆਉਂਦਾ ਪ੍ਰੋਬੈਬਿਲਟੀ ਜਿਹੜੀ ਅਕਾਊਂਟ ਦੇ ਵਿੱਚ ਨਹੀਂ ਆਇਆ ਕਰਦੀ ਇਹ ਵੀ ਆਪਸ਼ਨ ਖਤਮ ਹੋ ਗਿਆ ਆਪਣੇ ਕੋਲ ਬਚਦਾ 0.6 ਐਂਡ 2.5 ਮਾਈਨਸ ਦਾ ਸੋ ਮਾਈਨਸ ਵਾਲੀ ਵੈਲਿਊ ਵੀ ਕਦੇ ਨਹੀਂ ਹੋਇਆ ਕਰਦੀ ਇਸੇ ਤਰੀਕੇ ਨਾਲ ਆਪਾਂ ਇੱਕ ਹੋਰ ਕੁਐਸਚਨ ਸੋਲਵ ਕਰਕੇ ਦੇਖਦੇ ਹਾਂ ਫਾਇੰਡ 9th ਟਰਮ ਆਫ AP 7 11 15 ਐਂਡ 19 ਇਸ ਤੋਂ ਬਾਅਦ ਦੇਖਣੀ ਹੈ ਆਪਾਂ 9th ਟਰਮ ਦੇ ਵਿੱਚ ਕਿਹੜੀ ਆਊਗੀ ਸੋ ਨਨ ਆਫ ਦੀਸ ਆਪਸ਼ਨ ਨੰਬਰ ਡੀ ਕਦੇ ਹੋ ਨਹੀਂ ਸਕਦਾ ਕਿਉਂਕਿ ਵੈਲਿਊ ਜਿਹੜੀ ਕੋਈ ਨਾ ਕੋਈ ਅੱਗੇ ਜਾ ਕੇ ਆਊਗੀ ਆਪਸ਼ਨ ਨੰਬਰ ਏ ਜਿਹੜਾ ਕੀ ਲਿਖਿਆ ਤਾਂ 23
ਤੁਸੀਂ ਇੱਥੇ ਧਿਆਨ ਨਾਲ ਦੇਖੋ ਇੱਥੇ ਕੀ ਲਿਖਿਆ 19 ਸੋ ਜਸਟ ਜਿਹੜਾ ਨਾਲ ਲੱਗਦਾ ਜਿਹੜਾ ਅੱਗੇ 23 ਕਦੇ ਆਪਸ਼ਨ ਜਿਹੜਾ ਨੇੜੇ ਨਹੀਂ ਆ ਸਕਦਾ ਕਿਉਂਕਿ ਇਹਨੇ ਗੱਲ ਕਰ ਰਿਹਾ 9th ਟਰਮ ਦੀ ਸੋ ਇਸ ਆਪਸ਼ਨ ਨੂੰ ਵੀ ਅਸੀਂ ਕਰ ਦਾਂਗੇ ਐਲੀਮੀਨੇਟ ਸਾਡੇ ਕੋਲ ਬਚਦੇ ਆਪਸ਼ਨ ਨੰਬਰ ਬੀ 43 ਐਂਡ 39 ਸੋ ਆਪਸ਼ਨ ਨੰਬਰ ਸੀ ਜਿਹੜਾ ਅਸੀਂ ਲਗਾਵਾਂਗੇ ਇੱਥੇ 39 ਇਜ਼ ਦਾ ਰਾਈਟ ਆਨਸਰ ਇੱਕ ਲਾਸਟ ਕੁਐਸਚਨ ਦੇਖਦੇ ਹਾਂ ਦੇ ਵਿੱਚ ਅਸੀਂ ਉਹ ਪਦਾਰਥ ਜੋ ਓਜ਼ੋਨ ਪਰਤ ਦੇ ਨੁਕਸਾਨ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਹੈ ਇਹਦੇ ਵਿੱਚ ਤੁਸੀਂ ਆਪਸ਼ਨ ਦੇਖੋ ਧਿਆਨ ਨਾਲ ਸੀ ਨੰਬਰ ਤੇ ਕੀ ਲਿਖਿਆ DDT DDT ਜਿਹੜੀ ਪਤਾ ਹੀ ਹੈ ਇੱਕ ਮੱਛਰਾਂ ਲਈ ਮਾਰਨ ਲਈ ਜਿਹੜੀ ਯੂਜ਼ ਕੀਤੀ ਜਾਂਦੀ ਹੈ ਇਸ ਦਾ ਓਜ਼ੋਨ ਤੇ ਜਿਹੜਾ ਕੋਈ ਫਰਕ ਨਹੀਂ ਪੈਂਦਾ ਸੋ ਇਸ ਕਰਕੇ ਇਸ ਨੂੰ ਕਰ ਦਾਂਗੇ ਐਲੀਮੀਨੇਟ ਸੋ ਨਾਈਟ੍ਰੋਜਨ ਜਿਹੜੀ ਹੈਗੀ ਆ ਇੱਕ ਗੈਸ ਆ ਜਿਹੜੀ ਆਮ ਟਾਇਰਾਂ ਦੇ ਵਿੱਚ ਵੀ ਭਰੀ ਜਾਂਦੀ ਆ ਸੋ ਇਸ ਕਰਕੇ ਇਸ ਨੂੰ ਵੀ ਜਿਹੜੀ ਅਸੀਂ ਕਰ ਦਾਂਗੇ ਐਲੀਮੀਨੇਟ ਕਿਉਂ ਦੈਟ ਇਜ਼ ਇੱਕ ਯੂਜ਼ਫੁਲ ਗੈਸ ਹੈ ਜਿਹਦੇ ਬਾਰੇ ਅਸੀਂ ਆਮ ਸੁਣਦੇ ਹਾਂ ਹੁਣ ਸਾਡੇ ਕੋਲ ਬਚਦਾ ਬਸ ਕਲੋਰੋ ਫਲੋਰੋ ਕਾਰਬਨਸ ਐਂਡ ਮਿਥੇਨ ਮਿਥੇਨ ਬਾਰੇ ਕਦੇ ਅਸੀਂ ਇੰਨਾ ਨਹੀਂ ਸੁਣਿਆ ਹੁੰਦਾ ਸਾਰੇ ਸਟੂਡੈਂਟ ਜਾਣਦੇ ਹੀ ਹੁੰਦੇ ਨੇ ਇਸ ਬਾਰੇ ਇਹ ਜਿਹੜੀ ਮਿਥੇਨ ਗੈਸ ਹੈ ਆਮ ਜਿਹੜੀ ਘਰਾਂ ਦੇ ਵਿੱਚ ਯੂਜ਼ ਕੀਤੀ ਜਾਂਦੀ ਆ ਸੋ ਇਸ ਕਰਕੇ ਇਸ ਨੂੰ ਵੀ ਅਸੀਂ ਕਰ ਦਾਂਗੇ ਐਲੀਮੀਨੇਟ ਤੁਹਾਡੇ ਕੋਲ ਆਪਸ਼ਨ ਕੀ ਬਚਦਾ ਆਪਸ਼ਨ ਨੰਬਰ ਏ ਕਲੋਰੋ ਫਲੋਰੋ ਕਾਰਬਨਸ ਫੋਰਥ ਨੰਬਰ ਦੇ ਪੁਆਇੰਟ ਆ ਸਾਡੇ ਕੋਲ ਮੋਸਟਲੀ ਐਕੂਰੇਟ ਆਪਸ਼ਨ ਇਹ ਪੁਆਇੰਟ ਤੁਸੀਂ ਉਦੋਂ ਯੂਜ਼ ਕਰਨਾ ਜਦੋਂ ਐਲੀਮੀਨੇਸ਼ਨ ਮੈਥਡ ਯੂਜ਼ ਕਰਕੇ ਵੀ ਤੁਹਾਡੇ ਕੋਲ ਆਨਸਰ ਨਹੀਂ ਪਤਾ ਲੱਗਦਾ ਜਾਂ ਫਿਰ ਤੁਸੀਂ ਬਿਲਕੁਲ ਕਨਫਿਊਜ਼ ਹੋ ਚੁੱਕੇ ਹੋ ਲਾਸਟ ਦੇ ਵਿੱਚ ਔਰ ਤੁਸੀਂ ਕੋਈ ਨਾ ਕੋਈ ਹੁਣ ਇੱਥੇ ਆਪਸ਼ਨ ਜਿਹੜਾ ਕਲਿੱਕ ਕਰਕੇ ਹੀ ਜ਼ਰੂਰ ਆਉਣਾ ਕਿਉਂਕਿ ਇਹਦੇ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ ਸੋ ਇਸ ਕਰਕੇ ਤੁਸੀਂ ਜ਼ਿਆਦਾਤਰ ਚੂਜ਼ ਕਰੋਗੇ ਆਪਸ਼ਨ ਨੰਬਰ ਬੀ ਔਰ ਸੀ ਦੇ ਵਿੱਚੋਂ ਕੋਈ ਇੱਕ ਜਿਵੇਂ ਇਸ ਕੁਐਸਚਨ ਦੇ ਵਿੱਚ ਵੀ ਰਾਈਟ ਆਨਸਰ ਜਿਹੜਾ ਹੈਗਾ ਇਸਦਾ ਵੀ ਦਿਮਾਗ ਦਾ ਕਿਹੜਾ ਭਾਗ ਸਰੀਰ ਦੇ ਆਸਣ ਤੇ ਸੰਤੁਲਨ ਲਈ ਉੱਤਰਦਾਈ ਹੈ ਸੋ ਇਹਦਾ ਜਿਹੜਾ ਆਨਸਰ ਹੈ ਉਹ ਕੀ ਹੈ ਆਪਸ਼ਨ ਨੰਬਰ ਬੀ ਪਿਛਲਾ ਦਿਮਾਗ ਲਾਸਟ ਐਂਡ ਫਾਈਨਲ ਪੁਆਇੰਟ ਆ ਸਾਡੇ ਕੋਲ ਫਸਟ ਸਾਈਟ ਆਲਵੇਜ਼ ਰਾਈਟ ਇੱਕ ਸਾਇੰਟੀਫਿਕ ਰਿਸਰਚ ਕੀਤੀ ਗਈ ਹੈ ਸਟੂਡੈਂਟ ਦੇ ਉੱਪਰ ਜਦੋਂ ਵੀ ਕੋਈ ਸਟੂਡੈਂਟ ਆਪਣਾ ਐਗਜ਼ਾਮ ਦੇਣ ਜਾਂਦਾ ਤਾਂ ਐਗਜ਼ਾਮ ਦੇਣ ਤੋਂ ਪਹਿਲਾਂ ਹਰ ਇੱਕ ਸਟੂਡੈਂਟ ਨੂੰ ਇਹੀ ਲੱਗਦਾ ਕਿ ਉਹ ਸਾਰੇ ਕੁਐਸਚਨ ਉਸਦੇ ਮਾਇੰਡ ਦੇ ਵਿੱਚੋਂ ਨਿਕਲ ਚੁੱਕੇ ਨੇ ਉਹ ਸਾਰੇ ਕੁਐਸਚਨ ਨੂੰ ਭੁੱਲ ਚੁੱਕਿਆ ਪਰ ਹਮੇਸ਼ਾ ਉਸਦੇ ਅਨਕੌਨਸ਼ੀਅਸ ਮਾਇੰਡ ਦੇ ਵਿੱਚ ਉਸਦੇ ਆਨਸਰ ਜ਼ਰੂਰ ਪਏ ਹੁੰਦੇ ਨੇ ਕਿਉਂਕਿ ਉਸਨੇ ਸਾਰੇ ਕੁਐਸਚਨ ਰੀਡ ਜ਼ਰੂਰ ਕੀਤੇ ਹੁੰਦੇ ਨੇ ਜਿਸ ਸਟੂਡੈਂਟ ਨੇ ਹਾਰਡ ਵਰਕ ਕੀਤਾ ਹੁੰਦਾ ਤਾਂ ਉਸਦੇ ਜਿਹੜੇ ਆਨਸਰ ਨੇ ਹਮੇਸ਼ਾ ਉਸਦੇ ਅਨਕੌਨਸ਼ੀਅਸ ਮਾਇੰਡ ਦੇ ਵਿੱਚ ਜ਼ਰੂਰ ਹੁੰਦੇ ਨੇ ਤੋ ਇਸ ਕਰਕੇ ਕੀ ਹੁੰਦਾ ਕਿ ਜਦੋਂ ਉਸਦਾ ਕੁਐਸਚਨ ਨੂੰ ਦੇਖਦਾ ਬੇਸ਼ੱਕ ਉਹਨੂੰ ਐਕੂਰੇਟ ਆਨਸਰ ਨਹੀਂ ਆਉਂਦਾ ਤਾਂ ਜਦੋਂ ਵੀ ਆਪਸ਼ਨ ਦੇ ਵਿੱਚੋਂ ਫਸਟ ਸਾਈਡ ਨੂੰ ਦੇਖਦਾ ਤਾਂ ਉਸਦਾ ਧਿਆਨ ਫਰਜ਼ ਕਰੋ 2 ਨੰਬਰ ਤੇ ਗਿਆ ਤਾਂ ਹਮੇਸ਼ਾ ਉਸਦਾ ਜਿਹੜਾ ਆਪਸ਼ਨ ਹੋਏਗਾ ਉਹ 2 ਨੰਬਰ ਹੀ ਰਾਈਟ ਹੋਏਗਾ ਤੋ ਇਸ ਕਰਕੇ ਤੁਸੀਂ ਫਸਟ ਸਾਈਡ ਦੇ ਵਿੱਚ ਜੋ ਵੀ ਤੁਹਾਨੂੰ ਆਨਸਰ ਸਹੀ ਲੱਗਿਆ ਤੁਸੀਂ ਉਹ ਹੀ ਟਿਕ ਕਰਨਾ ਜੇ ਤੁਸੀਂ ਉਸ ਕੁਐਸਚਨ ਨੂੰ ਜ਼ਿਆਦਾ ਸੋਚਦੇ ਹੋ ਫਿਰ ਤੁਸੀਂ ਕਨਫਿਊਜ਼ ਹੋਵੋਗੇ ਤਾਂ ਇਸ ਕਰਕੇ ਲਾਸਟ ਵਾਲੇ ਜਿਹੜੇ ਕੁਐਸਚਨ ਹੋਣਗੇ ਉਹਨਾਂ ਦੇ ਵਿੱਚ ਤੁਸੀਂ ਇਸ ਤਰੀਕੇ ਦੇ ਨਾਲ ਤੁੱਕਾ ਲਗਾ ਕੇ ਆਪਣੇ ਕੁਐਸਚਨ ਨੂੰ ਸਹੀ ਕਰ ਸਕਦੇ ਹਾਏ ਹਾਏ ਇਤਨਾ ਸਕੂਨ ਆਈ ਹੋਪ ਤੁਹਾਨੂੰ ਸਾਰੇ ਪੁਆਇੰਟ ਚੰਗੀ ਤਰ੍ਹਾਂ ਕਲੀਅਰ ਹੋ ਗਏ ਹੋਣਗੇ ਇਹ ਪੁਆਇੰਟ ਨੂੰ ਤੁਸੀਂ ਫੋਲੋ ਉਦੋਂ ਹੀ ਕਰਨਾ ਜਦੋਂ ਤੁਹਾਡੇ ਕੋਈ ਵੀ ਜਿਹੜਾ ਆਪਸ਼ਨ ਨਹੀਂ ਮਿਲਦਾ ਔਰ ਤੁਹਾਡੇ ਕੋਲ ਲਾਸਟ ਜਿਹੜੇ ਨੇ 10-15 ਮਿੰਟ ਬਚੇ ਨੇ ਔਰ ਉਦੋਂ ਹੀ ਤੁਸੀਂ ਇਹਨਾਂ ਪੁਆਇੰਟ ਨੂੰ ਯੂਜ਼ ਕਰਕੇ ਆਪਣੇ ਆਪਸ਼ਨ ਜਿਹੜੇ ਨੇ ਟਿਕ ਕਰਨੇ ਨੇ ਜੇ ਤੁਹਾਨੂੰ ਇਹ ਸਾਰੇ ਪੁਆਇੰਟ ਵਧੀਆ ਲੱਗੇ ਤਾਂ ਤੁਸੀਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜਿਹੜੇ ਲਿਓ ਜੀ ਫਿਰ ਜੈਸ ਟੂਡੇ ਦੇ ਨਾਲ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਿਊ ਅਪਡੇਟ ਦੇ ਨਾਲ ਥੈਂਕ ਯੂ ਵੈਰੀ ਮੱਚ